सत श्री अकाल सारिਆਂ ਨੂੰ। ਅੱਜ ਅਸੀਂ ਬਣਾਉਣੀਆਂ ਚੌਲਾਂ ਦੀਆਂ ਖੰਡ ਵਾਲੀਆਂ ਪਿੰਨੀਆਂ, ਮੈਂ ਤੇ ਮੇਰੀ ਭੈਣ ਬੰਸੋ ਤੇ ਬਣਾਉਣੀਆਂ। ਇਹਦੇ ਲਈ ਸਮਾਨ ਆਪਾਂ ਨੂੰ ਚਾਹੀਦਾ, ਪਹਿਲਾਂ ਅਸੀਂ ਘਿਓ ਪਾਇਆ, ਫਿਰ ਹੁਣ ਅਸੀਂ ਇਹਦੇ 'ਚ ਆਟਾ ਪਾਵਾਂਗੇ। ਆਟਾ ਸਾਣ ਕੇ ਲਿਆ, ਇਹ ਫਿਰ ਆਟਾ ਸਮਾਰ ਕੇ ਭੁੰਨਣਾ, ਭਾਵੇਂ 10 ਮਿੰਟ ਲੱਗ ਜਾਣ, 5 ਮਿੰਟ ਲੱਗ ਜਾਣ। ਵਧੀਆ ਆਟਾ ਚੰਗੀ ਤਰ੍ਹਾਂ ਸਮਾਰ ਕੇ ਭੁੰਨ ਕੇ ਇਹ ਵਧੀਆ ਖੁਸ਼ਬੂ ਆਉਣ ਲੱਗ ਜੂ ਇਹਦੇ 'ਚੋਂ ਚੰਗੀ ਤਰ੍ਹਾਂ। ਜਦੋਂ ਭੁੱਜ ਚੁੱਕਿਆ ਵਧੀਆ, ਆ ਤਾਂ ਪਊਗਾ ਇਹਦੇ 'ਚ ਖੋਪਾ ਸਾਡਾ ਕੱਦੂਕਸ ਕੀਤਾ ਵਾ, ਆਹ ਬਦਾਮ, ਆਹ ਸਾਡੇ ਦਾਖਾਂ, ਆਹ ਕਾਲੀ ਮਿਰਚ, ਦੁੱਧ ਗਰਮ ਕਰ ਦੇ। ਵਾਲਾ ਦੇ ਲਿਆਂਦਾ ਦੁੱਧ ਨੂੰ ਬੀਬੀ, ਕੱਢ ਦੇ ਕਿਸੇ ਕੜਕੀ ਚ ਪਾ ਲਿਓ, ਡੋਂਗੇ ਚ ਪਿਆ ਬਸ ਆਈ ਪਾ ਲਿਓ। ਆਹੋ ਢੱਕ ਦੇ। ਗਰਮ ਹੈ। ਹੁਣ ਆਟਾ ਆਪਣਾ ਭੁੱਜ ਚੁੱਕਿਆ, ਹੁਣ ਇਹਦੇ 'ਚੋਂ ਖੁਸ਼ਬੂ ਆਉਣ ਲੱਗ ਗਈ। ਹੁਣ ਅਸੀਂ ਆਹ ਚੀਜ਼ਾਂ ਆਹ ਉੱਤੇ ਖੋਪਾ ਪਾ ਰਹੇ ਹਾਂ, ਤੇ ਆਹ ਬਦਾਮ, ਆਹ ਦਾਖਾਂ, ਛੋਟੀ ਦਾਖ, ਆਹ ਕਾਲੀ ਮਿਰਚ, ਇਹ ਸਾਰਾ ਹੁਣ ਇਹਨੂੰ ਅਸੀਂ ਥੱਲੇ ਉਤਾਰਾਂਗੇ। ਅਸੀਂ ਮਿਲਾ ਕੇ ਚੰਗੀ ਤਰ੍ਹਾਂ ਹੁਣ ਇਹਨੂੰ ਥੱਲੇ ਉਤਾਰਾਂਗੇ। ਫਿਰ ਇਹਦੇ ਵਿੱਚ ਅਸੀਂ ਦੁੱਧ ਪਾ ਕੇ ਉਬਾਲਾ ਦਿੱਤਾ ਪਿਆ। ਅੱਧਾ ਕਿਲੋ ਆਟੇ 'ਚ ਖੰਡ ਪਾਉਂਦੇ ਹਾਂ, ਇਹਨੂੰ ਚੰਗੀ ਤਰ੍ਹਾਂ ਰਲਾਵਾਂਗੇ, ਮਿਕਸ ਕਰਾਂਗੇ ਸਾਰਾ ਵਧੀਆ। ਫਿਰ ਇਹਦੇ ਵਿੱਚ ਦੁੱਧ ਵਾਲਾ ਦੇ ਕੇ ਰੱਖੀ ਬੈਠੇ ਆ, ਆਹ ਚੰਗੀ ਤਰ੍ਹਾਂ ਰਲਾਵਾਂਗੇ ਇਹਨਾਂ ਨੂੰ ਪੂਰੀ ਵਧੀਆ ਰਲਾ ਕੇ। ਫਿਰ ਇਹਦੇ ਵਿੱਚ ਸਾਰਾ ਚੰਗੀ ਤਰ੍ਹਾਂ ਰਲਾ ਕੇ ਮਿਕਸ ਕਰਕੇ ਫਿਰ ਇਹਦੇ 'ਚ ਆਪਾਂ ਦੁੱਧ ਪਾਵਾਂਗੇ। ਦੁੱਧ ਦੇ ਨਾਲ ਫਿਰ ਪਿੰਨੀ ਵਧੀਆ ਬਣਦੀ। ਤੇ